सुहने रखो रख मार नानक करके गोले विच करता पुरख खलो मजन गुरसे जप हर हर किल बिखुनासे तरन सुवनी खड़ रतन जुना हर प्रेम पुरख मन उठा सबे काज सोहे लड़े थिए गुरु नानक सतगुरु तुखा आनंद गुनी निदान गुरु गरीब Thank you.
Papa
हर प्रभु मेरे बाबूला हर देवो दान में दाजो हर प्रभु मेरे बाबूला हर देवो दान में दाजो हर प्रभु मेरे बाबूला हर देवो दान में दाजो हर कपड़ा देवो हर सोपा देवो जित सब रहे मेरा काजो हर कपड़ा हर कपड़ा हर सोपा देवो हर कपड़ा हर सोपा देवो जित सब रहे मेरा काजो जित सब रहे मेरा काजो हर प्रभु मेरे हर प्रभु मेरे बाबूला हर देवो दान में दाजो हर देवो दान में दाजो हर हर भक्ति काज सुहेला हर हर भक्ति काज सुहेला गुर सतगुर दान दिवाया गुर सतगुर दान दिवाया खंड पर पंड हर सोपा होई ए दान न धले लाया दान न धले और मन मुख दाज जे रख दिखाले सो कूड़ अहंकार सब काजो सब कूड़ अहंकार काज पाजो हर प्रभु मेरे बाबूला हर देवो दान में दाजो हर प्रभु मेरे बाबूला हर प्रभु मेरे बाबूला हर देवो दान में दाजो हर देवो दान में दाजो हर देवो दान में दाजो हर
साधु संगत मिल की नौदा
ਬੈਠੇ ਹਾਂ
पर जितना हो सके गुरु दर्जा सर्वन जरूर करें। सो मैं फिर एक फिर बेनती करा बच्ची परिवार को, बच्ची ने लाया भाई साहब जी एक शब्द दस जी गायन करते हैं, उपरंत आप अरदास का शब्द गायन करके फिर अरदास करके आनंद करके रवता करांगे। आओ भाई साहब जी पास सुनो एक शब्द जी हो रहा है सर्व करो जी वाहिगुरु जी का खालसा वाहिगुरु जी की सब नाम का मान प्यो आप है मां के आप है सब नाम का मां प्यो आप है मां के आप है मां के आप है मां प्यो आप है मां के आप है आप पे सार करे आप सार करे सपना का मां प्यो आप है मां प्यो आप है आप से पातशाही हजूरी हाजिर हो सारे जी आया
सतगुरु जी ने अपार कृपा की, अपने सेवक परिवार ने खुशियां बख्शियां, बच्चों का आनंद कार्य हो जा रहा है, सुपाक जोड़ा गुरु चरणों में सुशोभित हो चुका है। गुरु मर्यादा अनुसार आनंद कार्य पारंभता करांगे, क्योंकि मैं आम सारी बेनतियां करता रहना भाई, हुण तक जिन्हें भी असि प्रोग्राम करके आए हैं या बाच कर रहे हैं, वो सारे रिचुअल वो मेरे लक की मर्यादा वखरे है, तुहाडे वखरे है, अपने अपने जो सगड़ा के हिसाब का वखरे वखरे है, वो मर्यादा च नहीं, क्योंकि जो रिचुअल है अपने अपने इलाके के अपने अपने परिवार के अपने अपने प्रांतियों के वखरे वखरे होते हैं। ये जो आनंद कार्य है ये एक मर्यादा है, मर्यादा क्यों है, क्योंकि बदल नहीं जा सकती, जो इतने आनंद कार्य होने हैं वो एक दूजे गुरुद्वारे वो तीजे गुरुद्वारे किसी कंट्री चले जाओ, आनंद कार्य चार नाम के नाम ही संपूर्ण होना है। इस करके जो आनंद कार्य है ये एक मर्यादा है, इन्हों पर रसम नहीं कह सकते। अक्सर मैं बेनती करता हूँ कि आनंद कार्य की रसम ये कोई रसम नहीं, रसम चेंज होती हैं अपने अपने इलाके दियाँ होंगे, अपनी अपनी बरादरी दियाँ होंगे, ये सब वास्ते साझा एक मर्यादा है। किसी बरादरी का किसी इलाके का कोई बंदा हो जो आनंद कार्य गुरु ग्रंथ साहब की हजूरी आएगा चार नामों के नाल, आनंद कार्य जरा संपूर्ण होना है। सो आओ बोता मैं ना बोला कर भाई साहब भाई बलविंदर सिंह 200 तो जो हैडग्रंथी विषय निभा रहे हैं बड़े गुणी जन हैं, उन्होंने पास में अपना थोड़ा समा विचार सुनिए, इस करके भाई साहब बेनती करा हूँ भाई साहब जी एक शब्द गायन करके अरदासा किया लोड़ी है काम सुहरद आखी है कार्य देहसवार, कार्य देहसवार नहीं है, देहसवार एक क्वेश्चन हो जाता है, कार्य देहसवार उन्होंने कार्य सवार देता है। सतगुर सच साखी है, समझने की गल यह है, जिसने गुरु को साक्षात साखी रूप समझ लिया गुरु उन्होंने कार्य सवार देता है, जो गुरु के चरण जाके अरदास करता है, अगर दृष्टि कदे ना होगी जन की अरदास। सो भाई साहब जी शब्द राही अरदास करेंगे, उपरा आप अरदास करांगे, जिस अरदास में सुपाठ जोड़ा अते बच्चे बच्चा ते मेरे माता वो खड़े होंगे, बाकी संगत सजी रहेगी। अरदास तो उपरंत हुक्मनामा होगा, हुक्मनामे तो बाद पल्ला, पल्ले तो बाद फिर चार नाम होंगे। सो इतने की बेनती है परिवार करना कि भाई साहब बेनती करा परम पदा शब्द गायन कर ताकि अरदास करके आनंद करके रमता करिए जी। वाहिगुरु जी का खालसा वाहिगुरु जी की बॉबी बॉबी किता लोड़ी कम सोहर पे आखिए किता लोड़ी कम सोहर पे आखिए कार्य दे सवार सतगुर सतसाखी Thank you.
क्या बेद पुराना
गोचर पाए काट दीपक रहया सुमाए कह कवे अब जाने जब जाने तो मन माने मन माने लोग ना पति जय ना पति जय तो क्या की जय कह कबीर अब जाने जब जाने तो मन माने मन माने लोग ना पति जय ना पति जय तो क्या की जय वाहिगुरु का खालसा वाहिगुरु की फतेह बेनती करांगा सरदार सुरिंदर सिंह पिछले पास आके बच्चे के हाथा बच्ची के हाथ फटा के भाई साहब जी पले का शब्द गायन कर सरदार सुरिंदर सिंह पले शब्द रिलेटिव हैं लावा देना सब का मकसद है
जन
ਜਨ ਨਾਨਕ ਦੂਜੇ ਨਾਲ ਚਲਾਈ ਅਨਹਦ ਸ਼ਬਦ ਬਜਾਏ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ ਨਿਰਭਉ ਪੈ ਮਨ ਹੋਏ ਹਉਮੈ ਮੈਂ ਗਵਾਇਆ ਬਲਰਾਮ ਜੀਓ ਅਦੁਜੜੀ ਲਾ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ ਨਿਰਭਉ ਪੈ ਮਨ ਹੋਏ ਹਉਮੈ ਮੈਂ ਗਵਾਇਆ ਬਲਰਾਮ ਜੀਓ ਨਿਰਮਲ ਭਉ
Thank you.
ਕਿਰਪਾ ਦੇ ਸਤਿਗੁਰੂ ਨੇ ਬਖਸ਼ਿਸ਼ ਕੀਤੇ ਹਨ ਸਾਡੀ ਸੰਗਤ ਵਿੱਚ ਜੋੜੀ ਵਿੱਚ ਪਾਏ ਹਨ ਉਹ ਆਪਾਂ ਸਰਵਨ ਕਰਨੇ ਹਨ। ਉਸ ਤੋਂ ਬਾਅਦ ਸਤਿਕਾਰ ਨੂੰ ਗੁਰੂ ਪਿਆਰੇ ਭਾਈ ਸਾਹਿਬ ਜੀ ਨੇ ਕੁਛ ਮਿੰਟ ਆਪ ਜੀ ਦੇ ਰਹਿਣੇ ਹਨ। ਮੈਂ ਇੱਕ ਬੇਨਤੀ ਆਪ ਜੀ ਨੂੰ ਕਰਨੀ ਚਾਹੁੰਦਾ। ਦਾਸ ਕਲਗੀਧਰ ਪਾਤਸ਼ਾਹ ਜੀ ਦੇ ਮਹਾਨ ਪਵਿੱਤਰ ਸਥਾਨ ਸ਼੍ਰੀ ਪਾਉਂਟਾ ਸਾਹਿਬ ਤੋਂ ਆਪ ਜੀ ਦੀ ਸੰਗਤਾਂ ਦੀ ਗੁਰਮੁਖਾਂ ਦੀ ਚਰਨ ਧੂੜ ਲੈਣ ਵਾਸਤੇ ਹਾਜ਼ਰ ਹੋਏ ਹਨ। ਮਨ ਬੜਾ ਪ੍ਰਸੰਨ ਹੋਇਆ ਕਿ ਆਪ ਬੜੇ ਗੁਰਮੁਖ ਸੱਜਣ ਬੜੇ ਅਦਬ ਅਤੇ ਸਤਿਕਾਰ ਨਾਲ ਸਤਿਗੁਰ ਦੀ ਹਜ਼ੂਰੀ ਵਿੱਚ ਬੈਠ ਕੇ ਬਾਣੀ ਸਰਵਨ ਕੀਰਤਨ ਸਰਵਨ ਕੀਤਾ ਹੈ। ਮੈਂ ਬੇਨਤੀ ਕਰਾਂ ਸਤਿਗੁਰੂ ਜੀ ਦੇ ਦਰ ਦਾ ਕੁੱਕਰ ਹੋਣ ਦੇ ਨਾਤੇ ਕਿ ਸਤਿਗੁਰੂ ਜੀ ਨੇ ਸਾਡੀ ਝੋਲੀ ਵਿੱਚ ਬਹੁਤ ਖੁਸ਼ੀਆਂ ਪਾਈਆਂ, ਬੜੇ ਸੁੱਖ ਦਿੱਤੇ, ਬੜੀਆਂ ਰਹਿਮਤਾਂ ਭੰਡਾਰ ਭਰੇ। ਆਪਾਂ ਸਤਿਗੁਰ ਕਲਗੀਧਰ ਪਾਤਸ਼ਾਹ ਜੀ ਦਾ ਵਚਨ ਮੰਨ ਕੇ ਜੀਵਨ ਬਸਰ ਕਰੀਏ, ਸਤਿਗੁਰੂ ਜੀ ਦਾ ਉਪਦੇਸ਼ ਹਿਰਦੇ ਵਿੱਚ ਵਸਾਈਏ। ਉਹ ਇਹੀ ਹੈ ਕਿ ਗੁਰੂ ਘਰ ਨਿਤਨੇਮ, ਗੁਰੂ ਦੀ ਸਿੱਖੀ, ਗੁਰੂ ਘਰ ਵਚਨ ਹਿਰਦੇ 'ਚ ਵਸਾ ਕੇ ਅਤੇ ਗੁਰੂ ਵਾਲੇ ਬਣ ਕੇ ਜੀਵਨ ਬਸਰ ਕਰੀਏ ਅਤੇ ਸਤਿਗੁਰੂ ਦੀਆਂ ਰਹਿਮਤਾਂ ਦੇ ਭੰਡਾਰਿਆਂ ਦੇ ਪਾਤਰ ਬਣ ਜਾਈਏ ਅਤੇ ਸਤਿਗੁਰ ਕਿਰਪਾ ਕਰਨ ਦੋਵਾਂ ਪਰਿਵਾਰਾਂ ਨੂੰ ਦਾਸਾਂ ਵੱਲੋਂ ਬੇਅੰਤ ਬੇਅੰਤ ਵਧਾਈਆਂ। ਆਓ ਇਹ ਸ਼ਬਦ ਸਰਵਨ ਕਰਕੇ ਸਮਾਪਤੀ। ਵਿਵਾਹ ਹੋਵਾ ਮੇਰੇ ਬਾਬਲਾ, ਵਿਵਾਹ ਹੋਵਾ ਮੇਰੇ ਬਾਬਲਾ, ਗੁਰਮੁਖ ਹਰ ਪਾਇਆ, ਗੁਰਮੁਖ ਹਰ ਪਾਇਆ, ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਪ੍ਰਚੰਡ ਬਲਾ, ਕਿਤ ਮੁਖ ਤੁਧ ਸਦਾ।
मनसा मेरे राम, मनसा मेरे राम। परमात्मा भी जिम्मेवार है, जो कुछ उन्हें बनाया,
ਜਿੱਥੇ ਜਿੱਥੇ ਬਣਾਇਆ ਸਾਰਿਆਂ ਦੀ ਸੁੱਧ ਬਦੋ ਰੱਖਦਾ। ਆਸਾ ਦੀ ਵਾਰ ਦੀ ਪੌੜੀ ਹੈ, ਕਿਤੇ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਗਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਗਾ, ਵੱਡੋ ਵੱਡਾ ਵੱਡ ਬੇਦਨੀ ਸਿਰੈ ਸਿਰ ਧੰਦਾ ਲਾਏਗਾ। ਫਿਰ ਕਹਿੰਦੇ ਨਦਰ ਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਗਾ, ਦਰ ਮੰਗਣ ਭਿੱਖ ਨਾ ਪਾਏਗਾ। ਉਹਦਾ ਘਰ ਵੀ ਹੈ, ਉਹਦਾ ਪਰਿਵਾਰ ਵੀ ਹੈ, ਅਤੇ ਉਹ ਜ਼ਿੰਮੇਵਾਰ ਵੀ ਹੈ ਪਰਮਾਤਮਾ। ਜੇ ਪਰਮਾਤਮਾ ਗ੍ਰਿਸ਼ਤੀ ਅਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਗ੍ਰਿਸ਼ਤ ਨੂੰ ਪ੍ਰਵਾਨ ਕੀਤਾ ਗਿਆ, ਸਾਡੇ ਦਸ ਪਾਤਸ਼ਾਹ ਨੇ, ਗੁਰੂ ਇੱਕੋ ਹੀ ਹੈ ਸਾਡਾ, ਉਹਦੀਆਂ ਪਾਤਸ਼ਾਹੀਆਂ ਨੇ ਦਸ, ਅਤੇ ਦਸ ਪਾਤਸ਼ਾਹੀਆਂ ਵਿੱਚੋਂ ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਜੀ ਨੂੰ ਛੱਡ ਕੇ ਨੌ ਗੁਰੂ ਸਾਹਿਬਾਨ ਸਾਡੀ ਗ੍ਰਿਸ਼ਤੀ ਹੈ। ਧੀਆਂ ਦੇ ਡੋਲੇ ਸੱਚੇ ਪਾਤਸ਼ਾਹ ਜੀ ਨੇ ਘਰੋਂ ਤੋਰੇ ਨੇ ਅਤੇ ਨੂੰਹਾਂ ਵਿਆਹ ਕੇ ਲਿਆਂਦੀਆਂ ਨੇ। ਪਰ ਕਿਹੜਾ ਗ੍ਰਿਸ਼ਤੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਘਰ ਵਿੱਚ ਪ੍ਰਵਾਨ ਹੈ, ਉਹਦੀ ਨਿਸ਼ਾਨੀ ਹੈ। ਕਬੀਰ, ਗ੍ਰਿਹੋ ਕਰਹਿ ਤਾਂ ਧਰਮ ਕਰ, ਨਾਹੇ ਤਾਂ ਕਰ ਬੈਰਾਗ, ਬੈਰਾਗੀ ਬੰਧਨ ਕਰੈ ਤਾਂ ਕੋ ਵੱਡੋ ਅਭਾਗ। ਉਹ ਜਿਹੜੇ ਚਾਰ ਸੱਚੇ ਪਾਤਸ਼ਾਹ ਜੀ ਦੇ ਬਚਨ ਲਾਵਾਂ ਦੀ ਬਾਣੀ ਵਿੱਚ ਸਾਨੂੰ ਸਮਝਾਏ ਆ ਨਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ, ਹੁਣ ਲਾਵਾਂ ਜਿਹੜੀ ਇਹ ਬਾਣੀ ਹੈ, ਵੈਸੇ ਤਾਂ ਹੈਡਿੰਗ ਲਾਵਾਂ ਨਹੀਂ ਹੈ, ਇਹ ਪੰਥਕ ਨਾਮ ਹੈ। ਇਹ ਸ਼ੰਤ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੇ, ਇਹਨਾਂ ਦੇ ਵਿੱਚ ਗ੍ਰਿਸ਼ਤੀ ਨੂੰ ਇੱਕ ਯੁਗਤੀ ਦਿੱਤੀ ਹੈ ਵੀ ਜੇ ਰੱਬ ਦੇ ਘਰ ਵਿੱਚ ਪ੍ਰਵਾਨ ਹੋਣਾ ਤਾਂ ਯੁਗਤੀ ਇਹ ਹੈ। ਪਹਿਲੀ ਜਿਹੜੀ ਲਾਭ ਹੈ ਨਾ, ਉਹਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਕਰਮ ਦੇ ਵਿੱਚ ਪ੍ਰਵਿਰਤ ਹੋਣ ਦੀ ਗੱਲ ਕਰਨਗੇ, ਅਤੇ ਜਿਹੜਾ ਕਰਮ ਸ਼ਬਦ ਹੈ ਇਹਦੇ ਕਈ ਅਰਥ ਨੇ, ਕਈ ਪੱਖ ਨੇ। ਮੁੱਖ ਰੂਪ ਵਿੱਚ ਇਹ ਹੈ ਕਿ ਜਿਹੜਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਘਰ ਦਾ ਗ੍ਰਿਸ਼ਤੀ ਹੈ, ਉਹ ਮੰਗਤਾ ਨਹੀਂ ਹੁੰਦਾ, ਨਾ ਚੋਰ ਹੁੰਦਾ, ਨਾ ਡਾਕੂ ਹੁੰਦਾ, ਨਾ ਲੁਟੇਰਾ ਹੁੰਦਾ, ਉਹ ਕਿਰਤੀ ਹੈ। ਕਿਰਤੀ, ਉਹ ਕਿਰਤ ਕਰਦਾ, ਕਿਰਤ ਵਿਰਤ ਕਰ ਧਰਮ ਦੇ ਹੱਥੋਂ ਦੇ ਕੇ ਪਲਾਂ ਬਣਾ। ਇੱਕ ਕਰਮ ਉਹ ਹੈ ਜ਼ਿੰਦਗੀ ਦਾ, ਸਾਡੀ ਲਾਈਫ ਦਾ, ਜਿਸ ਵਿੱਚ ਅਸੀਂ ਸਰਵਾਈਵ ਕਰਦੇ ਹਾਂ ਕਰਮ ਨੂੰ ਵਰਤ ਕੇ। ਕੋਈ ਇੰਜੀਨੀਅਰ ਹੈ, ਕੋਈ ਜੱਜ ਹੈ, ਕੋਈ ਡਾਕਟਰ ਹੈ, ਕੋਈ ਡਰਾਈਵਰ ਹੈ, ਇਹ ਕਰਮ ਹੈ ਸਾਰਾ। ਪਰ ਇੱਕ ਕਰਮ ਦਾ ਪੱਖ ਉਹ ਵੀ ਹੈ ਕਿ ਆਪਣੇ ਕਰਮ ਵੱਲ ਬੰਦੇ ਨੇ ਨਿਗਾਹ ਮਾਰਨੀ ਹੈ, ਆਪਣੇ ਆਪ ਵੱਲ ਵੀ ਵੇਖਣਾ, ਆਪਣੇ ਅੰਦਰ ਵੀ ਝਾਤੀ ਮਾਰਨੀ ਹੈ। ਹੁਣ ਕਰਮ ਦੀ ਸ਼ੁੱਧਤਾ ਕਦੋਂ ਹੁੰਦੀ ਹੈ ਕਿ ਬੰਦੇ ਦਾ ਜੀਵਨ, ਕਿਰਦਾਰ, ਕਰੈਕਟਰ, ਇਖਲਾਕ ਬਹੁਤ ਉੱਚਾ ਹੋਵੇ? ਤਾਂ ਦੂਸਰੀ ਲਾਭ ਵਿੱਚ ਗੁਰੂ ਰਾਮਦਾਸ ਮਹਾਰਾਜ ਜੀ ਬਚਨ ਕਰਦੇ ਨੇ ਕਿ ਜਦੋਂ ਸਤਿਗੁਰੂ ਦਾ ਮਿਲਾਪ ਹੋ ਜਾਏ, ਹਰ ਦੂਜੜੀ ਲਾਭ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀ, ਅਤੇ ਜਦੋਂ ਗੁਰੂ ਮਿਲਦਾ, ਗੁਰੂ ਇੱਕ ਗੱਲ ਦੱਸਦਾ ਵੀ ਤੂੰ ਪਰਮਾਤਮਾ ਦੀ ਹੋਂਦ ਨੂੰ ਹਰ ਜਗ੍ਹਾ 'ਤੇ ਮਹਿਸੂਸ ਕਰਨਾ, ਭੈ ਵਿੱਚ ਵੈਸੈ ਭੈ ਰਹਿ, ਭੈ ਵਿੱਚ ਕਮਾਵੈ ਕਾਰ, ਇੱਥੇ ਸੁੱਖ ਵਡਿਆਈਆਂ ਦਰ ਗਏ ਲੋਕ ਦੁਆਰ। ਪਰਮਾਤਮਾ ਦੇ ਭੈ ਵਿੱਚ ਰਹਿਣਾ, ਮਹਿਸੂਸ ਕਰਨਾ ਕਿ ਮੇਰੀ ਹਰ ਐਕਟੀਵਿਟੀ ਨੂੰ ਵੇਖ ਰਿਹਾ। ਅਤੇ ਤੀਸਰੀ ਜਿਹੜੀ ਲਾਭ ਹੈ ਨਾ, ਉਹਦੇ ਵਿੱਚ ਸੱਚੇ ਪਾਤਸ਼ਾਹ ਜੀ ਨੇ ਜ਼ਿੰਦਗੀ ਦਾ ਸਭ ਤੋਂ ਸ੍ਰੇਸ਼ਠ ਕਰਮ ਦੱਸਿਆ। ਦੁਬਾਰੇ ਫਿਰ ਕਹਾਂ, ਪਹਿਲੀ ਲਾਭ ਕਰਮ ਬਾਰੇ ਦੱਸਦੀ ਹੈ, ਕਰਮ ਵਿੱਚ ਪ੍ਰਵਿਰਤ ਹੋ, ਕਰਮ ਦੇ ਕਈ ਪੱਖ ਨੇ, ਹੁਣ ਸਮਾਂ ਦੀ ਆਪਾਂ ਖੋਲੀਏ। ਦੂਸਰੀ ਜਿਹੜੀ ਲਾਭ ਹੈ, ਉਹਦੇ ਵਿੱਚ ਸੱਚੇ ਪਾਤਸ਼ਾਹ ਜੀ ਦੱਸਦੇ ਨੇ ਕਰਮ ਦੀ ਸ਼ੁੱਧਤਾ ਉਦੋਂ ਹੋਣੀ ਹੈ ਇਹ ਜਦੋਂ ਤੂੰ ਪਰਮਾਤਮਾ ਨੂੰ ਹਰ ਜਗ੍ਹਾ 'ਤੇ ਮਹਿਸੂਸ ਕਰੇਗਾ, ਉਹਦੇ ਨਿਰਮਲ ਭਾਵ ਵਿੱਚ ਰਹੇਗਾ। ਤੀਸਰੀ ਜਿਹੜੀ ਲਾਭ ਹੈ, ਉਹਦੇ ਵਿੱਚ ਸੱਚੇ ਪਾਤਸ਼ਾਹ ਜੀ ਇਹ ਬਚਨ ਕਰਨਗੇ ਕਿ ਸਾਡੀ ਜ਼ਿੰਦਗੀ ਦਾ ਸਭ ਤੋਂ ਸ੍ਰੇਸ਼ਠ ਕਰਮ ਹੈ ਬੈਰਾਗ ਧਾਰਨ ਕਰਨ ਦਾ। ਉਹ ਕੀ ਹੈ? ਭਈ ਪ੍ਰਾਪਤ ਮਾਨੁੱਖ ਦੇ ਹਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਣੀਆ। ਇਹ ਨਹੀਂ ਕਿ ਦ੍ਰਿਸ਼ਟੀ ਨੂੰ ਖੁੱਲ੍ਹ ਦੇਤੀ ਜਿੱਥੇ ਮਰਜ਼ੀ ਵਿਚਰ, ਨਹੀਂ। ਆਪਾਂ ਤਲਾਬਾਂ ਅਤੇ ਸਰੋਵਰਾਂ 'ਤੇ ਜਦੋਂ ਸੰਗਤਾਂ ਇਸ਼ਨਾਨ ਕਰਦੀ ਹੈ, ਉਹਦੇ ਕੰਢੇ 'ਤੇ ਇੱਕ ਸੰਗਲ ਲੱਗਿਆ ਹੁੰਦਾ। ਉਹ ਸੰਗਲ ਕਾਹਦੇ ਵਾਸਤੇ ਹੈ? ਕਿ ਸਰੋਵਰ ਵਿੱਚ ਜਾਣਾ ਪਰ ਜਾਈ ਉਹਨਾਂ ਜਿੰਨਾ ਮੁੜ ਕੇ ਵਾਪਸ ਆ ਸਕੇ, ਅਤੇ ਸੰਗਲ ਨਾਲ ਲੈ ਜਾ। ਜੇ ਸੰਗਲ ਨਾਲ ਨਾ ਲੈ ਕੇ ਗਿਆ, ਤੂੰ ਨਹਿਰਾਂ ਚਲੇ ਜਾਣਾ ਅਤੇ ਮੁੜ ਕੇ ਵਾਪਸ ਨਹੀਂ ਆਏਗਾ। ਅਤੇ ਪਾਤਸ਼ਾਹ ਦੱਸ ਰਹੇ ਨੇ ਇਹ ਸੰਸਾਰ ਦੇ ਧੰਦਿਆਂ 'ਚ ਕਿੰਨਾ ਕੁ ਜਾਣਾ, ਦ੍ਰਿਸ਼ਟ ਵਿੱਚ ਕਿੰਨਾ ਕੁ ਜਾਣਾ, ਇਹ ਨਾ ਹੋਵੇ ਕਿ ਦਲਤਾਨੀ ਹੋ ਜਾਵੇ ਵਿੱਚ ਮੁੜ ਕੇ ਵਾਪਸੀ ਨਾ। ਨਹੀਂ,
ਸ਼ਬਦ ਦਾ ਸੰਗਤ ਪੜ੍ਹ ਤੇ ਬਰਾਤ ਧਾਰਨ ਕਰ। ਤੈਨੂੰ ਪਤਾ ਹੋਵੇ ਮਨੁੱਖਾ ਜਨਮ ਦਾ ਪ੍ਰਯੋਜਨ ਕੀ ਹੈ। ਗੁਰ ਸੇਵਾ ਤੇ ਭਗਤ ਕਮਾਈ ਤਵੇ ਇਹ ਮਾਨਸ ਦੇਹੀ ਪਾਈ। ਚੌਥੀ ਜਿਹੜੀ ਲਾਭ ਹੈ ਇਹਦੇ ਵਿੱਚ ਸਹਿਜ ਦੀ ਗੱਲ ਹੈ, ਸਹਿਜ ਟਕਾ। ਇਹ ਦੁਵੱਲਾ ਹੈ ਅੰਦਰੋਂ ਵੀ ਤੇ ਬਾਹਰੋਂ ਵੀ। ਅੰਦਰ ਦਾ ਟਕਾ ਚਾਹੀਦਾ ਹੈ, ਉਹਦੇ ਲਈ ਵੀ ਗੁਰੂ ਦਾ ਸ਼ਬਦ ਹੈ, ਜਿਉ ਮੰਦਰ ਕੋ ਥੰਮ ਹੈ ਥੰਮਣ ਤੇ ਗੁਰ ਦਾ ਸ਼ਬਦ ਮਨੈ ਅਸਥੰਮਣ। ਤੇ ਬਾਹਰ ਦਾ ਸਹਿਜ ਵੀ ਪਰਿਵਾਰਕ ਉਹ ਬੜਾ ਜ਼ਰੂਰੀ ਹੈ। ਹੁਣ ਬੇਨਤੀ ਮੈਂ ਕਾਕਾ ਜਤਿੰਦਰ ਸਿੰਘ ਅਤੇ ਬੱਚੀ ਸਾਡੀ ਸਿਮਰਤ ਕੌਰ ਥੋੜ੍ਹਾ ਜਿਹਾ ਧਿਆਨ ਦਿਓ। ਇੱਕ ਸ਼ਬਦ ਹੈ ਜਿਹੜਾ ਅੱਜ ਤੁਹਾਡੇ ਨਾਲ ਜੁੜਨਾ ਹੈ, ਪਤੀ ਅਤੇ ਪਤਨੀ। ਇੱਥੇ ਗੁਰੂ ਦੀ ਹਜ਼ੂਰੀ 'ਚ ਤੁਹਾਨੂੰ ਰਿਸ਼ਤਾ ਮਿਲ ਰਿਹਾ ਹੈ। ਇਹ ਜਿਹੜਾ ਸ਼ਬਦ ਹੈ ਇਹ ਪਤ ਸ਼ਬਦ ਤੋਂ ਹੈ, ਪਤ ਇੱਜ਼ਤ ਨੂੰ ਕਹਿੰਦੇ। ਅੱਜ ਤੋਂ ਦੋਵਾਂ ਦੀ ਇੱਜ਼ਤ ਹੈ ਸਾਂਝੀ। ਪਹਿਲੀ ਬੇਨਤੀ ਕਰੂੰਗਾ ਜਾਂ ਕਾਕਾ ਜਤਿੰਦਰ ਸਿੰਘ ਨੂੰ। ਬਨਸਪਤੀ ਦੇ ਦੋ ਰੂਪ ਨੇ, ਇੱਕ ਉਹ ਫਸਲ ਹੈ ਜਿਹੜੀ ਇੱਕ ਕਿਆਰੇ ਵਿੱਚ ਹੀ ਲੱਗਦੀ ਹੈ, ਉੱਥੋਂ ਹੀ ਵੱਡੀ ਹੁੰਦੀ ਹੈ, ਉੱਥੋਂ ਹੀ ਵੱਢੀ ਜਾਂਦੀ ਹੈ, ਜਿਵੇਂ ਕਿ ਕਣਕ ਦੀ ਖੇਤੀ ਹੈ, ਛੋਲਿਆਂ ਦੀ ਖੇਤੀ ਹੈ। ਇਹ ਕਿਆਰਾ ਨਹੀਂ ਬਦਲਦੀ, ਖੇਤ ਨਹੀਂ ਬਦਲਦੀ, ਜਿੱਥੇ ਪੈਦਾ ਹੋਊਗੀ ਅਖੀਰ ਉੱਥੀ ਹੈ। ਪਰ ਇੱਕ ਨਰਸਰੀ ਦੇ ਬੂਟੇ ਹੁੰਦੇ ਨੇ ਜਿਹੜੇ ਫਲਦਾਰ ਬੂਟੇ ਹੁੰਦੇ ਆ ਨਾ, ਉਹ ਪੈਦਾ ਕਿਤੇ ਹੋਰ ਹੁੰਦੇ ਨੇ ਅਤੇ ਜਾਂਦੇ ਕਿਤੇ ਹੋਰ ਨੇ। ਉਹਨਾਂ ਵਿੱਚ ਬੱਚੀ ਸਿਮਰਤ ਕੌਰ ਹੈ, ਨਰਸਰੀ ਦਾ ਬੂਟਾ ਇਹ। ਜਿਹਨੇ ਆਪਣੇ ਘਰ ਵਿੱਚ ਬਾਗ ਲਾਉਣਾ ਹੋਵੇ ਨਾ, ਉਹ ਜਿਹੜਾ ਬਾਗਬਾਨ ਹੈ, ਚੰਗੀ ਨਰਸਰੀ ਵੇਖ ਕੇ, ਚੰਗਾ ਖਾਨਦਾਨ ਵੇਖ ਕੇ ਉਹ ਆਪਣੇ ਘਰ ਦੇ ਵਿੱਚ ਫੁਲਵਾੜੀ ਲਾਉਂਦਾ ਹੈ। ਅਤੇ ਸਰਦਾਰ ਜਤਿੰਦਰ ਸਿੰਘ ਜੀ, ਇਹ ਜਿਹੜਾ ਸਰਦਾਰ ਸੁਰਿੰਦਰ ਸਿੰਘ ਜੀ ਦਾ ਘਰ ਹੈ, ਮੈਨੂੰ 4 ਸਾਲ ਹੋ ਗਏ ਇਹਨਾਂ ਨਾਲ ਵਾਹ ਵਾਸਤਾ ਪਿਆਰ ਨੂੰ। ਬਹੁਤ ਮਹਾਰਾਜ ਦੀ ਕਿਰਪਾ ਪਰਿਵਾਰ 'ਤੇ, ਚੰਗੇ ਨੇਕ ਇਨਸਾਨ ਨੇ, ਬੜੇ ਹੀ ਸੂਝਵਾਨ ਨੇ ਅਤੇ ਗੁਰੂ ਘਰ ਦੀ ਸੇਵਾ ਵਿੱਚ ਨਵੇਰਾ ਸਮਾਂ ਹੋ ਗਿਆ ਇਹਨਾਂ ਨੂੰ ਸੇਵਾ ਕਰਵਾਉਂਦਿਆਂ। ਮੁਬਾਰਕ ਨੇ ਐਸੇ ਪਰਿਵਾਰ। ਤਾਂ ਹੁਣ ਇੱਕ ਉਹ ਜਿਹੜਾ ਬੂਟਾ ਫਲਦਾਰ ਪਹਿਲਾਂ ਕਿਤੇ ਹੋਰ ਹੋਇਆ ਅਤੇ ਜਾਂਦਾ ਕਿਤੇ ਹੋਰ ਹੈ, ਉਹਦੇ ਵਿੱਚੋਂ ਬੱਚੀ ਸਿਮਰਤ ਕੌਰ ਹੈ। ਤੁਸੀਂ ਇਸ ਗੱਲ ਦਾ ਧਿਆਨ ਰੱਖਣਾ ਹੈ, ਧੀਆਂ ਪੈਦਾ ਕਿਤੇ ਹੋਰ ਹੁੰਦੀਆਂ ਨੇ ਅਤੇ ਆਗਲੇ ਪਰਿਵਾਰ ਵਿੱਚ ਚਲੀਆਂ ਜਾਂਦੀਆਂ। ਜਿਹੜੇ ਬੱਚੇ ਨੇ ਇਹ ਖੇਤ ਦਾ ਬੂਟਾ ਹੈ, ਜਿਹੜੀ ਬੱਚੀ ਹੈ ਨਰਸਰੀ ਦਾ ਬੂਟਾ ਹੈ। ਇਹ ਬੇਨਤੀ ਮੈਂ ਤਾਂ ਕੀਤੀ ਹੈ ਕਿ ਅੱਜ ਤੋਂ ਤੁਹਾਡਾ ਦੋਵਾਂ ਦਾ ਸਭ ਕੁਝ ਸਾਂਝਾ ਹੈ, ਇੱਕ ਦੂਜੇ ਦੀ ਇੱਜ਼ਤ ਸਾਂਝੀ। ਔਰ ਇਹ ਉਹ ਰਿਸ਼ਤਾ ਹੈ ਜਿਸ ਵਿੱਚੋਂ ਸਾਰੇ ਰਿਸ਼ਤੇ ਪੈਦਾ ਹੁੰਦੇ ਨੇ। ਸਭ ਤੋਂ ਵੱਡਾ ਰਿਸ਼ਤਾ ਹੈ ਪਤੀ ਅਤੇ ਪਤਨੀ ਦਾ, ਬਾਕੀ ਰਿਸ਼ਤੇ ਇਹਦੇ ਵਿੱਚੋਂ ਹੀ ਪੈਦਾ ਹੁੰਦੇ ਹੈ। ਪਰ ਇਹ ਰਿਸ਼ਤੇ ਦੀ ਸਫਲਤਾ 4 ਸ਼ਬਦਾਂ 'ਤੇ ਹੈ। ਪਹਿਲੀ ਹੈ ਵਿਚਾਰ, ਦੋਵਾਂ ਦੀ ਜਿਹੜੀ ਥੋਟ ਹੈ, ਵਿਚਾਰ ਹੈ, ਉਹ ਇੱਕ ਹੋਵੇ। ਵਿਚਾਰ ਇੱਕ, ਜਿੱਥੇ ਵਿਚਾਰ ਇੱਕ ਹੋ ਗਈ ਉੱਥੇ ਫਿਰ ਪਿਆਰ ਹੈ। ਪਿਆਰ ਓਨੀ ਦੇਰ ਤੱਕ ਹੈ ਜਿੰਨੀ ਦੇਰ ਤੱਕ ਇਤਵਾਰ ਹੈ। ਬਾਣੀ ਦਾ ਵਚਨ ਹੈ, ਢੂੰਡੇਂਦੀਏ ਸੁਹਾਗਪੂ ਤਉ ਤਣਕਾਈ ਕੋਰ, ਜਿਨ੍ਹਾਂ ਨਾਲ ਸੁਹਾਗਣੀ ਤਿੰਨਾਂ ਚਾਰ। ਧਨ ਫਿਰ ਇਹ ਨਾ ਆਖੀ ਹਨ ਜੇ ਬਹਿਣ ਇਕੱਠੇ ਹੋਏ। ਪਤੀ ਪਤਨੀ ਉਹਨਾਂ ਨੂੰ ਨਹੀਂ ਕਹਿੰਦੇ ਜੋ ਇੱਕ ਘਰ ਵਿੱਚ ਰਹਿੰਦੇ ਹੋਣ, ਇੱਕ ਜਗ੍ਹਾ 'ਤੇ ਰਹਿੰਦੇ ਹੋਣ, ਬਿਲਕੁਲ ਨਹੀਂ। ਗੁਰੂ ਪਾਤਸ਼ਾਹ ਜੀ ਦਾ ਵਚਨ ਹੈ, ਇਹ ਜੋਤ ਦਾ ਨੱਤ ਹੈ, ਨਾ ਕਿ ਕੇਵਲ ਸਰੀਰਾਂ ਦਾ। ਧਨ ਫਿਰ ਇਹ ਨਾ ਆਖੀਆਂ ਜੇ ਬਹਿਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ, ਸਰੀਰ ਦੋ ਜੋਤ ਇੱਕ, ਏਕ ਜੋਤ ਦੋਏ ਮੂਰਤੀ, ਧਨ ਫਿਰ ਕਹੀ ਗਏ ਸੋਏ। ਇੱਕ ਮੈਥ ਦਾ ਸਵਾਲ ਹੈ, 1 + 1 = 2 ਜਾਂ ਫਿਰ ਕਈ ਬੰਦੇ ਦਾ ਜਵਾਬ ਦੇਣਗੇ ਜੀ 11। ਇੱਕ ਤੇ ਇੱਕ ਕਿੰਨੇ ਹੁੰਦੇ ਨੇ 2, ਇੱਕ ਤੇ ਇੱਕ ਕਿੰਨੇ ਹੁੰਦੇ ਨੇ 11, ਪਰ ਨਹੀਂ, ਗੁਰਮਤਿ ਕਹਿੰਦੀ ਹੈ ਇੱਕ ਤੇ ਇੱਕ, ਇੱਕ ਪਾਸੇ ਜਤਿੰਦਰ ਸਿੰਘ, ਇੱਕ ਪਾਸੇ ਸਿਮਰਤ ਕੌਰ, ਕਿੰਨੇ ਬਣ ਗਏ 1। ਇੱਥੇ ਨਾ 2 ਨਾ 11, ਏਕ ਜੋਤ ਦੋਏ ਮੂਰਤੀ, ਧਨ ਫਿਰ ਕਹੀ ਹੈ ਸੋਏ। ਉਹਨਾਂ ਨੂੰ ਮਹਾਰਾਜ ਨੇ ਕਿਹਾ ਕਿ ਇਹ ਪਤੀ ਪਤਨੀ ਧਨ ਦਾ ਜੋਗ ਨੇ। ਇਤਵਾਰ, ਇਤਵਾਰ ਓਨੀ ਦੇਰ ਤੱਕ ਰਹੂਗਾ ਜਿੰਨੀ ਦੇਰ ਤੱਕ ਕਿਰਦਾਰ ਰਹੂਗਾ। ਇਹ 4 ਸ਼ਬਦ ਨੇ, ਪਿਆਰ,
ਵਿਚਾਰ ਇਤਵਾਰ ਤੇ ਕਿਰਦਾਰ ਆ ਬੇਨਤੀ ਕਰਕੇ ਮੈਂ ਸਮਾਪਤ ਕੀਤਾ। ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਆਪਣੇ ਛੋਟੇ ਸਾਹਿਬਜ਼ਾਦੇ ਨੂੰ ਲੈ ਕਰਕੇ ਜਦੋਂ ਧੰਨ ਮਾਤਾ ਗੁਜਰ ਕੌਰ ਨੂੰ ਵਿਆਹੁਣ ਵਾਸਤੇ ਚੱਲੇ ਕਰਤਾਰਪੁਰ ਸਾਹਿਬ ਜਿਹੜਾ ਜਲੰਧਰ ਦੇ ਕੋਲ ਹੈ ਉੱਥੇ ਸੀ ਭਾਈ ਲਾਲ ਚੰਦ ਜੀ। ਇਹ ਧੰਨ ਮਾਤਾ ਗੁਜਰ ਕੌਰ ਦੇ ਸਤਿਕਾਰ ਯੋਗ ਪਿਤਾ। ਅਤੇ ਜਦੋਂ ਸਾਰੀ ਸਮਾਪਤੀ ਹੋ ਗਈ ਨਾ ਤਾਂ ਉਹ ਵਕਤ ਭਾਈ ਲਾਲ ਚੰਦ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੇ ਸਨਮੁੱਖ ਹੱਥ ਜੋੜ ਕੇ ਖੜ੍ਹ ਗਏ। ਕਹਿੰਦੇ ਪਾਤਸ਼ਾਹ ਜੀ ਵੀ ਮੇਰੀ ਕਿ ਔਕਾਤ ਨਹੀਂ ਸੀ, ਮੈਂ ਤੁਹਾਡੇ ਨਾਲ ਰਿਸ਼ਤਾ ਬਣਾ ਲੈਂਦਾ, ਮੈਂ ਬਹੁਤ ਛੋਟਾ ਤੁਸੀਂ ਬਹੁਤ ਵੱਡੇ ਹੋ, ਫਿਰ ਵੀ ਕਿਤੇ ਭੁੱਲ ਚੁੱਕ ਹੋ ਗਈ ਹੋਵੇ ਤਾਂ ਮੈਨੂੰ ਮਾਫ਼ ਕਰਿਓ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਵਚਨ ਸੀ ਇਤਿਹਾਸ ਨੇ ਸਾਂਭ ਕੇ ਰੱਖਿਆ ਹੋਇਆ, ਲਾਲ ਚੰਦ ਤੁਮ ਦੀਨੋ ਬਸਤ ਵਿਸਾਲਾ। ਕਹਿੰਦੇ ਭਾਈ ਲਾਲ ਚੰਦ ਇਹ ਨਹੀਂ ਕਹਿਣਾ ਕਿ ਮੇਰੇ ਪੱਲੇ ਕੁਝ ਨਹੀਂ, ਮੈਂ ਸੇਵਾ ਨਹੀਂ ਕਰ ਸਕਿਆ, ਮੇਰੇ ਤੋਂ ਭੁੱਲ ਚੁੱਕ ਹੋ ਗਈ, ਤੂੰ ਅੱਜ ਬਹੁਤ ਕੁਝ ਮੇਰੀ ਝੋਲੀ 'ਚ ਪਾ ਦਾ, ਬਹੁਤ ਕੁਝ। ਜਿਹਨ ਤਣਜਾ ਅਰਪ ਕਰ ਦੀਨ ਤਿਨ ਪਾਛੈ ਕਿਆ ਰੱਖ ਲਈ, ਜਿਹਨੇ ਪਾਲ ਪੋਸ ਤੇ ਪੁੱਤਰੀ ਮੈਨੂੰ ਦੇਤੀ ਉਹਨੇ ਪਿੱਛੇ ਕੀ ਰੱਖ ਲਿਆ। ਦੂਜੀ ਗੱਲ ਕਹਿ ਲੈਂਦਾ ਕਿ ਮੈਨੂੰ ਹੀ ਤੂੰ ਬਹੁਤ ਕੁਝ ਨਹੀਂ ਦਿੱਤਾ ਬਲਕਿ ਸਮੁੱਚੀ ਮਨੁੱਖਤਾ ਨੂੰ ਤੂੰ ਬਹੁਤ ਕੁਝ ਦੇਤਾ। ਭਾਈ ਲਾਲ ਚੰਦ ਕਹਿਣ ਲੱਗੇ ਮਹਾਰਾਜ ਕਿਵੇਂ, ਹੁਣ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੂੰ ਆਉਣ ਵਾਲਾ ਸਮਾਂ ਉਹਨਾਂ ਦੇ ਸਨਮੁੱਖ ਹੈ, ਸਾਹਮਣੇ ਹੈ। ਕਹਿਣ ਲੱਗੇ ਕਿ ਕਿਵੇਂ, ਕਹਿਣ ਲੱਗੇ ਤੇਰੀ ਧੀ ਦੇ ਕੁੱਖੋਂ ਜਿਹੜਾ ਮਰਦ ਅਗੰਬਣਾ ਪੈਦਾ ਹੋਣਾ ਉਹਨੇ ਪੂਰੀ ਦੁਨੀਆਂ ਦਾ ਇਤਿਹਾਸ ਬਦਲ ਕੇ ਰੱਖ ਦੇਣਾ। ਵਹਿ ਪ੍ਰਗਟਿਓ ਮਰਦ ਅਗੰਬਣਾ ਬਰੀਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ। ਇੱਥੇ ਕਵੀ ਦੇ ਬੋਲ ਨੇ, ਉਹ ਵੀ ਮੈਂ ਕਹਿ ਦਿਆ, ਗਿਆਨੀ ਤਰਲੋਕ ਸਿੰਘ ਉਹ ਕਹਿੰਦਾ ਬੁੱਲੇ ਸਾਹ ਦੀ ਕਲਮ ਦੇ ਵਿੱਚੋਂ ਐਸਾ ਹੋਇਆ ਕਿ ਵਿਹਾਰ ਨਾ ਹੁੰਦਾ, ਜੋ ਕੁਝ ਅੱਖਾਂ ਵੇਖ ਰਹੀਆਂ ਨੇ ਐਸਾ ਕੋਈ ਪਸਾਰ ਨਾ ਹੁੰਦਾ, ਨਾ ਹੁੰਦੇ ਇੱਥੇ ਜਗਰਾਤੇ ਮਾਤਾ ਦਾ ਦਰਬਾਰ ਨਾ ਹੁੰਦਾ, ਨਾ ਕੋਈ ਹੁੰਦਾ ਰਾਮ ਉਪਾਸਕ ਜਪਦਾ ਕੋਈ ਮਰਾਰ ਨਾ ਹੁੰਦਾ, ਜੇ ਗੁਰਗੋਬਿੰਦ ਅਵਤਾਰ ਨਾ ਹੁੰਦਾ ਹਿੰਦ ਦਾ ਵੇੜਾ ਪਾਰ ਨਾ ਹੁੰਦਾ। ਕਿਉਂ? ਕਿਉਂਕਿ ਗੁਰੂ ਹਰਗੋਬਿੰਦ ਮਹਾਰਾਜ ਨੂੰ ਮਾਤਾ ਗੁਜਰ ਕੌਰ ਦੀ ਧਾਰਨਾ ਸਨਮੁੱਖ ਸੀ। ਤੂੰ ਮੈਨੂੰ ਨਹੀਂ ਪੂਰੀ ਮਨੁੱਖਤਾ ਨੂੰ ਬਹੁਤ ਕੁਝ ਦੇਣਾ ਹੈ, ਇਹ ਤਾਂ ਵਚਨ ਹੋ ਗਏ ਛੇਵੇਂ ਪਾਤਸ਼ਾਹ ਦੇ। ਪਰ ਜਿਹੜਾ ਵਚਨ ਮਾਤਾ ਗੁਜਰ ਕੌਰ ਦੇ ਪਿਤਾ ਜੀ ਨੇ ਆਪਣੀ ਧੀ ਰਾਣੀ ਨੂੰ ਕੀਤਾ ਉਹ ਕੀ ਸੀ? ਧਿਆਨ ਦਿਓ, ਉਹ ਸੀ ਧੀਏ ਅੱਜ ਤੂੰ ਮੇਰੇ ਘਰ ਵਿੱਚੋਂ ਸਹੁਰੇ ਘਰ ਚੱਲੀ ਹਾਂ, ਤੇਰੇ ਘਰ ਦੇ ਵਿੱਚੋਂ ਨਿੱਘ ਆਵੇ ਸੇਕ ਨਾ। ਜਿਹੜੀ ਅੱਗ ਹੈ ਨਾ, ਅੱਗ ਅੱਗ ਤੋਂ ਹੀ ਨਿੱਘ ਮਿਲਦਾ, ਅੱਗ ਤੋਂ ਹੀ ਸੇਕ ਮਿਲਦਾ। ਨਿੱਘ ਉਦੋਂ ਮਿਲਦਾ ਜਦੋਂ ਅੱਗ ਮਰਿਆਦਾ 'ਚ ਰਹਿੰਦੀ, ਪਰ ਸੇਕ ਉਦੋਂ ਦਿੰਦੀ ਹੈ ਜਦੋਂ ਮਰਿਆਦਾ ਟੱਪ ਹੁੰਦੀ ਹੈ। ਇਹ ਚਾਰ ਲਾਵਾਂ ਗੁਰੂ ਦੀ ਮਰਿਆਦਾ ਹੈ, ਇਹਨਾਂ 'ਚ ਰਹਿੰਦਾ, ਫਿਰ ਤਾਂ ਇਹਦੇ ਵਿੱਚ ਨਿੱਘ ਹੈ, ਇਹਦੇ ਵਰਗਾ ਰਿਸ਼ਤਾ ਕੋਈ ਨਹੀਂ। ਇਹਦੇ ਵਿੱਚ ਨਿੱਘ ਹੈ ਕਿ ਜਿਵੇਂ ਹੁਣ ਤੁਸੀਂ ਪਰਿਕਰਮਾ ਕੀਤੀਆਂ ਨੇ ਦੋਵਾਂ ਨੇ ਰਲ ਕੇ, ਇੱਕ ਦੂਜੇ ਦੇ ਕਦਮ ਵਿੱਚ ਕਦਮ ਰੱਖਿਆ, ਰਲ ਕੇ ਚੱਲੇ, ਇਸੇ ਤਰ੍ਹਾਂ ਜ਼ਿੰਦਗੀ ਭਰ ਦੋਵਾਂ ਨੇ ਰਲ ਕੇ ਚੱਲਣਾ ਅਤੇ ਇੱਕ ਦੂਜੇ ਲਈ ਚੱਲਣਾ। ਸਮਝ ਬੇਟੀ, ਦੋਵਾਂ ਨੇ ਰਲ ਕੇ ਵੀ ਚੱਲਣਾ ਅਤੇ ਇੱਕ ਦੂਜੇ ਲਈ ਵੀ ਚੱਲਣਾ, ਸਿਰਫ ਆਪਣੇ ਆਪ ਤੱਕ ਸੀਮਤ ਨਹੀਂ ਹੋਣਾ। ਇਹ ਗ੍ਰਿਸਤ ਦੀਆਂ ਜ਼ਿੰਮੇਵਾਰੀਆਂ ਨੂੰ ਦੋਵਾਂ ਨੇ ਆਪਣੇ ਮੋਢਿਆਂ 'ਤੇ ਚੁੱਕਣਾ ਅਤੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲਾ ਕਰਨਾ। ਇੰਨੀਆਂ ਕੁ ਬੇਟੀਆਂ ਪ੍ਰਵਾਨ ਹੋਈਆਂ ਬਿਆਨ ਭੁੱਲਾਂ ਗੁਰੂ ਮਹਾਰਾਜ ਸਤਿਗੁਰਾਂ ਦੀ ਸਾਜੀ ਨਵਾਜੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ ਅਤੇ ਸੇਵਕ ਪਰਿਵਾਰਾਂ ਨੂੰ ਦਾਸ ਵੱਲੋਂ ਦਾ ਸਿੱਖ ਸੈਂਟਰ ਆਫ ਨਿਊਯਾਰਕ ਦੇ ਦੋਏ ਗੁਰੂ ਘਰ ਫਲਸਿੰਘ ਗੁਰੂ ਘਰ ਅਤੇ ਦੋ ਸਰਬਾਰੀ ਵਾਲਾ ਗੁਰੂ ਘਰ ਉਸਦੀ ਸਮੁੱਚੀ ਮੈਨੇਜਮੈਂਟ ਵੱਲੋਂ ਲੱਖ ਲੱਖ ਵਧਾਈ ਹੋਵੇਗੀ। ਸੋ ਹੁਣ ਅਰਦਾਸ ਬੇਨਤੀ ਹੋਵੇਗੀ, ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਅਰਦਾਸ ਵਿੱਚ ਸਾਵਧਾਨ ਹੋਵੋ। ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ।
ਇਸ ਮਰਕਾ ਗੁਰੂ ਨਾਨਕ ਲਈ ਤੇ ਆਏ ਫਿਰ ਅਮਿਤ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਾਹਿਬ ਦੇ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਤੇ ਆਇਆ ਜਿਸ ਕਿਥੇ ਸਭ ਦੁੱਖ ਜਾਏ ਤੇ ਬਹਾਦਰ ਸੁਣਿਆ ਕਰਨਾ ਮੇਰੇ ਆਵੇ ਤਾਂ ਇਹ ਸੱਖਾਂ ਹੋਏ ਸਾਹਿਬ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਂ ਹੋਏ ਸਾਹਿਬ ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦੀ ਦਾਤ ਦਾ ਧੰਨ ਖਾਲਸਾ ਜੀ ਬੋਲੋ ਜੀ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਹੱਠੀਆਂ ਜੱਪੀਆਂ ਤੱਪੀਆਂ ਜਿਹਨਾਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅਮਿਟ ਕੀਤਾ ਤੇਰਾ ਪਿਆਰਿਆਂ ਸੱਚਿਆਰਾਂ ਦੀ ਕਮਾਈ ਦਾ ਧਿਆਨ ਖਾਲਸਾ ਜੀ ਬੋਲੋ ਜੀ ਜਿੰਨਾ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਨ ਬੰਨ ਕਟਾਏ ਖੋਪਰੀਆਂ ਲੋਹਾਈਆਂ ਚਰਖੀਆਂ ਤੇ ਚੜੇ ਵਾਲਿਆਂ ਨਾਲ ਚਲਾਏ ਗਏ ਗੁਰਦੁਆਰਾਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਇਆ ਸੀ ਕੇ ਸਾਸਨ ਨਿਭਾਈ ਤੇਰੇ ਭਾਣੇ ਨੂੰ ਮਿੱਠਾ ਕਰਕੇ ਮੰਨਿਆ ਤਿੰਨਾ ਸ਼ਹੀਦ ਸਿੰਘਾਂ ਸਿੰਘਣੀਆਂ ਭਜਾਈਆਂ ਦੀ ਕਮਾਈ ਦਾ ਧਿਆਨ ਤੇ ਖਾਲਸਾ ਜੀ ਬੋਲੋ ਜੀ ਪੰਜਾਂ ਤਖਤਾਂ ਸਰਬੱਤ ਗੁਰਦੁਆਰਾ ਦਾ ਧਿਆਨ ਤੇ ਖਾਲਸਾ ਜੀ ਬੋਲੋ ਜੀ ਗੁਰੂ ਗ੍ਰੰਥ ਦੇ ਮਾਨੇ ਆ ਜੋ
ਸੋਨੀ ਖੜ ਰਤਨ ਜਗਾਵੇ ਹਰ ਪ੍ਰੇਮ ਪੁਰਖ ਮਨ ਉਠਾਰ ਸਭੇ ਕਾਰ ਸੁਰਲੇ ਥੀਏ ਗੁਰ ਨਾਨਕ ਸਤਿਗੁਰ ਪੁਖਾਰ ਵਾਹਿਗੁਰੂ ਜੀ ਜ਼ਰੇ ਜ਼ਰੇ ਵਿੱਚ ਉਹ ਮੌਜੂਦ ਹੈ
ਸਤਿਗੁਰੂ ਆਖਦੇ ਨੇ ਇਹ ਭੁਲੇਖੇ ਸਾਡੇ ਹਨ, ਸੁਖੀਏ ਕੋ ਭੁਲੇਖਾ ਸਭ ਸੁਖੀਆ, ਜੇ ਅਸੀਂ ਸੁਖੀਆਂ ਸੋਚਿਆ ਸਾਰੇ ਸੁਖ, ਰੋਗੀ ਕਹਿ ਭਾਣਾ ਸਾਰੇ ਰੋਗੀ, ਕਿਉਂਕਿ ਆਪ ਤਕਲੀਫ ਵਿੱਚ ਹੈ, ਆਪ ਦੁਖੀ ਹੈ, ਉਹਦੇ ਵਾਸਤੇ ਸਾਰੇ ਦੁਖੀ ਕਰਨ ਕਰਾਵਣ ਹਾਰ ਸੁਆਮੀ ਆਪ ਹਾਰ ਸੀ। ਬਹੁਤਾ ਸਮਾਂ ਨਹੀਂ, ਪ੍ਰੋਗਰਾਮ ਦੂਜਾ ਵੀ ਹੈਗਾ। ਅਖੀਰੀਆਂ ਪੰਕਤੀਆਂ ਸਤਿਗੁਰੂ ਆਖਦੇ ਸੁਣ ਬੇਨਤੀ ਸੁਆਮੀ ਆਪਣੇ ਨਾਲ ਇਹ ਸੁਖ ਮੰਗ, ਨਾਲ ਕਿਹੜਾ ਸੁਖ ਮੰਗ ਰਿਹਾ, ਜਿਹੜਾ ਸੁਖ ਅਸੀਂ ਲੈ ਰਹੇ ਨਾਲ ਇਹ ਸੁਖ ਮੰਗ ਕਿਹੜਾ, ਜੈ ਕੀਰਤਨ ਤੇਰਾ ਸਾਧੂ ਗਾਵੇ ਤੈਂ ਮੇਰਾ ਮਨ ਲੱਗ, ਮੇਰਾ ਮਨ ਮੇਰਾ ਚਿੱਤ ਉੱਥੇ ਜੁੜ ਜਾਂਦਾ ਜਿੱਥੇ ਤੇਰੀ ਸਤਸੰਗਤ ਹੁੰਦੀ, ਜਿੱਥੇ ਤੇਰਾ ਨਾਮ ਜਪਿਆ ਜਾ ਰਿਹਾ। ਸੋ ਗੁਰੂ ਕਿਰਪਾ ਕਰੇ ਬੱਚਿਆਂ ਨੂੰ ਸ਼ੁਭ ਆਨੰਦ ਕਾਰਜ ਦੀਆਂ ਦੋਨਾਂ ਪਰਿਵਾਰਾਂ ਨੇ ਵੱਖ ਵੱਖ ਵਧਾਈਆਂ। ਆਪ ਨੇ ਦੇਖਿਆ ਬੜੇ ਪਿਆਰ ਨਾਲ ਬੱਚਿਆਂ ਨੇ ਕਿਤਨੇ ਪਿਆਰ ਨਾਲ ਨਾਵਾਂ ਦਈਆਂ, ਨਾ ਕਿਸੇ ਨੂੰ ਇਸ਼ਾਰਾ ਕਰਨ ਦੀ ਲੋੜ ਪਈ ਅਤੇ ਨਾ ਸਾਨੂੰ ਕੁਛ ਕਰਨ ਦੀ ਲੋੜ ਪਈ, ਬੜੇ ਪਿਆਰ। ਇੱਥੋਂ ਪਤਾ ਲੱਗਦਾ ਕਿ ਇਹ ਪਰਿਵਾਰ ਗੁਰੂ ਕਾਰਨ ਨਾਲ ਜੁੜੇ ਹੋਏ ਹਨ। ਸੋ ਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਨਾਲ ਚਲੋ ਨਾਲ ਜੋੜੀ ਰੱਖੇ ਆਪਣੇ ਦਰ ਕਰਦਾ ਪਿਆਰ। ਬੇਨਤੀ ਕਰਾਂ ਸਰਦਾਰ ਹੇਮੰਤ ਸਿੰਘ ਜੀ ਦੋ ਮਿੰਟ ਵਾਸਤੇ ਪਰਿਵਾਰ ਵੱਲੋਂ ਸਾਰੇ ਦਾ ਧੰਨਵਾਦ ਕਰਨਗੇ। ਉਪਰੰਤ ਕੜਾ ਪ੍ਰਸ਼ਾਦ ਜੀ ਦੇਗ ਮੈਂ ਢਹੀ, ਆਪ ਜੀ ਨੇ ਕੜਾ ਪ੍ਰਸ਼ਾਦ ਜੀ ਦੇਗ ਮੈਂ ਥੱਲੇ ਅਤੇ ਬੱਚਿਆਂ ਨੇ ਵੀ ਹਾਲ ਵੀ ਜਾਣਾ ਹੈ, ਜਿਵੇਂ ਫੋਟੋ ਚੜ੍ਹ ਜਾਣ ਥੱਲੇ ਜਿਵੇਂ ਹਾਲ ਵੀ ਜਾ ਕੇ ਮੰਦਰ ਪਾਣੀ ਛਕੋ। ਮੈਂ ਬੇਨਤੀ ਕਰਾਂ ਸਰਦਾਰ ਹੇਮੰਤ ਸਿੰਘ ਜੀ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜਨ ਬੈਠੀ ਸਾਧ ਸੰਗਤ ਜੀਓ, ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ ਜੀ। ਬੁਲਾਓ ਸਾਰੇ ਜਣ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ ਅਤੇ ਮਹਾਂਵਾਕੁਰ ਸਾਹਿਬ ਸਰਦਾਰਨੀ ਅਮਰਜੀਤ ਕੌਰ ਲੇਟ ਸਵਰਗਵਾਸੀ ਸਰਦਾਰ ਅਮਰ ਸਿੰਘ ਤਿੰਨਾਂ ਦੀ ਪੁੱਤਰੀ ਅਤੇ ਸਰਦਾਰਨੀ ਕੁਲਵਿੰਦਰ ਕੌਰ ਸਰਦਾਰ ਸੁਰਿੰਦਰ ਸਿੰਘ ਵਿਰਕ ਤਿੰਨਾਂ ਦੀ ਧੀ ਸਿਮਰਤ ਕੌਰ ਅਤੇ ਸਰਦਾਰਨੀ ਕੁਲਵਿੰਦਰ ਕੌਰ ਸਰਦਾਰ ਕੁਲਵਿੰਦਰ ਸਿੰਘ ਕੰਦੋੜਾ ਤਿੰਨਾਂ ਦਾ ਚੰਗੀ ਪੁੱਤਰ ਸਰਦਾਰ ਜਤਿੰਦਰ ਸਿੰਘ ਜੀ ਇਹਨਾਂ ਦੇ ਆਨੰਦ ਕਾਰਜ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਹੋਏ ਆ। ਦੋਨੇ ਹੀ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈਆਂ। ਸੋ ਅਸੀਂ ਬਹੁਤ ਲੰਮੇ ਸਮੇਂ ਤੋਂ ਸਰਦਾਰ ਸੁਰਿੰਦਰ ਸਿੰਘ ਵਿਰਕ ਉਹਨਾਂ ਦੇ ਨਾਲ ਵਿਚਰਦੇ ਹਾਂ, ਸਾਡੇ ਮਿੱਤਰ ਭਰਾਵਾਂ ਵਰਗੇ। ਸੋ ਇਹਨਾਂ ਦੀ ਮਾਤਾ ਜੀ ਅਮਰਜੀਤ ਕੌਰ ਬਹੁਤ ਸਮਿਆਂ ਤੋਂ ਸਾਡਾ ਬਹੁਤ ਪਿਆਰ ਰਿਹਾ ਪਰਿਵਾਰ ਦੇ ਨਾਲ। ਮੈਂ ਸਮਝਦਾ ਜਿਵੇਂ ਸਰਦਾਰ ਸੁਰਿੰਦਰ ਸਿੰਘ ਵਿਰਕ ਉਹਨਾਂ ਦੇ ਭਰਾਤਾ ਦਵਿੰਦਰ ਸਿੰਘ ਜੀ ਇਹਨਾਂ ਦੀ ਪਰਵਰਿਸ਼ ਹੋਈ ਆ, ਮਾਤਾ ਪਿਤਾ ਨੇ ਕੀਤੀ ਆ, ਉਸੇ ਤਰ੍ਹਾਂ ਦੀ ਪਰਵਰਿਸ਼ ਅਸੀਂ ਬੱਚਿਆਂ 'ਚ ਦੇਖਦੇ ਹਾਂ। ਜਿਵੇਂ ਸਾਡੀ ਬੱਚੀ ਦਾ ਜਨਮ ਕਾਰਜ ਹੋਇਆ ਆ ਸਿਮਰਤ ਕੌਰ, ਉਹ ਗੁਣ ਜਿਹੜੇ ਬੱਚਿਆਂ ਦੇ ਵਿੱਚ ਸਨ ਮਾਤਾ ਪਿਤਾ ਨੇ, ਉਹ ਗਾਂ ਉਹਨਾਂ ਦੇ ਬੱਚਿਆਂ ਦੇ ਵਿੱਚ ਵੀ ਜਿਹੜੀ ਅਗਲੀ ਪੀੜ੍ਹੀ ਦੇ ਵਿੱਚ ਹੈਗੇ ਆ। ਸੋ ਗੁਰਦੁਆਰਾ ਸਾਹਿਬ ਵਿਖੇ ਆਉਣਾ, ਪਰਿਵਾਰ ਵੱਲੋਂ ਸੇਵਾ ਕਰਨੀ ਬੜੇ ਲੰਮਿਆਂ ਸਮਿਆਂ ਤੋਂ ਅਸੀਂ ਜਾਣਦੇ ਹਾਂ, ਔਰ ਅਸੀਂ ਇਹ ਵੀ ਆਸ ਕਰਦੇ ਹਾਂ ਸਰਦਾਰ ਜਤਿੰਦਰ ਸਿੰਘ ਜੀ ਦੋਨੇ ਜੋ ਬੱਚਾ ਬੱਚੀ ਅੱਜ ਆਨੰਦ ਕਾਰਜ ਹੋਏ ਆ, ਜਿੱਥੇ ਤੁਸੀਂ ਆਪਣੇ ਗ੍ਰਹਿਸਥ ਜੀਵਨ ਦੇ ਵਿੱਚ ਅੱਗੇ ਵਧਣਾ ਫੁੱਲਣਾ ਆ, ਆਪਣੇ ਆਪਸੀ ਪਿਆਰ ਰੱਖਣਾ ਆ, ਉੱਥੇ ਨਾਲ ਦੀ ਨਾਲ ਸਾਡਾ ਫਰਜ਼ ਕਮਿਊਨਿਟੀ ਪ੍ਰਤੀ ਹੁੰਦਾ ਆ। ਸਾਡੀਆਂ ਜਿੰਨੀਆਂ ਵੀ ਫੈਮਿਲੀਆਂ ਜੁੜੀਆਂ ਆਪਣੇ ਬੱਚਿਆਂ ਨੂੰ ਜ਼ਰੂਰ ਅਸੀਂ ਇਹ ਸਮਝਾਈਏ ਕਿ ਗੁਰਦੁਆਰਾ ਸਾਹਿਬ ਵਿਖੇ ਜ਼ਰੂਰ ਆਪਣੇ ਬੱਚਿਆਂ ਨੂੰ ਲੈ ਕੇ ਆਇਆ ਕਰੋ, ਅਤੇ ਉੱਥੇ ਆ ਕੇ ਜਿੱਥੇ ਕਈ ਗੁਰਦੁਆਰਿਆਂ ਦੇ ਵਿੱਚ ਸਕੂਲ ਚੱਲਦੇ ਆ
ਨਾਲ ਨਾਲ ਬੱਚਿਆਂ ਨੂੰ ਇਹ ਦੱਸਣ ਦੀ ਲੋੜ ਆ ਕਿ ਸੇਵਾ ਵੀ ਕਰਨੀ ਆ, ਜਿੱਥੇ ਬਾਣੀ ਸੁਣਨੀ ਆ। ਭਾਵੇਂ ਇਸ ਕੰਟਰੀ ਦੇ ਵਿੱਚ ਜਿਹੜੇ ਬੱਚੇ ਕਈ ਵਾਰੀ ਸ਼ਿਕਾਇਤ ਕਰਦੇ ਆ ਕਿ ਸਾਨੂੰ ਸਮਝ ਨਹੀਂ ਲੱਗਦਾ, ਇੰਗਲਿਸ਼ ਦੇ ਵਿੱਚ ਬਹੁਤ ਸਾਰੇ ਸਾਡੇ ਕੋਲ ਹਿਸਟਰੀ ਦੀਆਂ ਬੁੱਕਾਂ, ਗੁਰਬਾਣੀ ਦੀਆਂ ਬੁੱਕਾਂ ਹੈ ਜਿਹੜੇ ਗੁਰਕਾ ਸਾਹਿਬ ਹੈਗੇ ਆ, ਪਰ ਉਹਦੇ ਨਾਲ ਨਾਲ ਹੱਥੀਂ ਸੇਵਾ ਕਰਨੀ ਜਿਹੜੀ ਆ ਉਹ ਤੁਹਾਡੇ ਵਿੱਚ ਪਿਆਰ ਸਤਿਕਾਰ ਹਲੀਮੀ ਭਰਦੀ। ਲੰਗਰਾਂ ਦੇ ਵਿੱਚ ਸੇਵਾਵਾਂ ਕਰ ਲਓ, ਦਰਬਾਰ ਹਾਲ ਦੇ ਵਿੱਚ ਜਿੱਥੇ ਵੀ ਤੁਸੀਂ ਲਾਗੇ ਗੁਰਦੁਆਰੇ 'ਚ ਜਾਂਦੇ ਆ, ਇਹ ਵੀ ਇੱਕ ਆਪਣਾ ਕਮਿਊਨਿਟੀ ਪ੍ਰਤੀ, ਆਪਣੇ ਗੁਰਦੁਆਰਿਆਂ ਪ੍ਰਤੀ, ਆਪਣੇ ਧਰਮ ਪ੍ਰਤੀ ਆਪਣਾ ਫਰਜ਼ ਬਣਦਾ ਆ। ਸੋ ਇਹ ਜੋ ਮਹੀਨਾ ਸਿੱਖ ਹੈਰੀਟੇਜ ਮੰਥ ਵਜੋਂ ਜਾਣਿਆ ਜਾਂਦਾ, ਅਪ੍ਰੈਲ ਦਾ ਮਹੀਨਾ, ਕਿਉਂਕਿ ਕਲਗੀ ਧਰਮ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ 'ਤੇ ਖਾਲਸੇ ਦੀ ਸਾਜਨਾ ਕੀਤੀ ਅਤੇ ਆਪ ਜੀ ਸਮੂਹ ਨੂੰ ਵੇਖਦੇ ਆ ਅਮੈਰੀਕਾ ਦੇ ਵਿੱਚ, ਪੂਰੇ ਵਿਸ਼ਵ ਭਰ ਦੇ ਵਿੱਚ ਜਿਹੜੇ ਵੱਡੇ ਅਸਥਾਨਾਂ ਦੇ ਉੱਤੇ ਖੰਡੇ ਵਾਟੇ ਜਾਂ ਜਿਹੜਾ ਅੰਮ੍ਰਿਤ ਤਿਆਰ ਹੁੰਦਾ ਆ, ਅਤੇ ਜਿਹੜੇ ਨਹੀਂ ਹਾਲੇ ਤੱਕ ਗੁਰੂ ਵਾਲੇ ਬਣੇ, ਇਹ ਵੀ ਜ਼ਰੂਰ ਤੁਹਾਨੂੰ ਅਸੀਂ ਬੇਨਤੀ ਕਰਨੀ ਆ ਕਿ ਆਪ ਜੀ ਬੱਚਾ ਬੱਚੀ ਵੀ ਜਦੋਂ ਵੀ ਆਪ ਜੀ ਦਾ ਸਮਾਂ ਬਣੇ, ਇਸ ਗੱਲ ਦਾ ਸਾਨੂੰ ਪਤਾ ਆ ਦੋਨੇ ਪਰਿਵਾਰ, ਸਰਦਾਰ ਅਮਰਜੀਤ ਸਿੰਘ ਜੀ ਕੰਦੋਲਾ ਦਾ ਪਰਿਵਾਰ ਵੀ ਜਿਹੜਾ ਗੁਰੂ ਘਰ ਆਉਣ ਵਾਲੇ ਪਰਿਵਾਰ ਆ ਦੋਨੇ। ਸੋ ਆਪਣਾ ਜਿਹੜਾ ਫਰਜ਼ ਬਣਦਾ ਖਲਾਕੀ ਆਉਣ ਵਾਲੇ ਸਮੇਂ ਦੇ ਵਿੱਚ, ਇਹਦੇ ਨਾਲ ਤੁਹਾਡੇ ਘਰਾਂ ਦੇ ਵਿੱਚ ਬਰਕਤਾਂ ਜਿਹੜੀਆਂ ਆ, ਜੇ ਆਪਾਂ ਗੁਰੂ ਘਰ ਦੇ ਨਾਲ ਬਾਣੀ ਦੇ ਨਾਲ ਤੁਹਾਡੇ ਵਿੱਚ ਪਿਆਰ ਸਤਿਕਾਰ ਬਣਦਾ, ਜਿਹੜੇ ਮਨ ਮੁਟਾਵ ਗੁੱਸੇ ਕਿੰਨੇ ਹੁੰਦੇ ਆ ਉਹ ਘਟਦੇ ਆ, ਅਤੇ ਗੁਰੂ ਦੀ ਬਾਣੀ ਦੇ ਨਾਲ ਜਿੱਥੇ ਜੁੜਨਾ ਆ ਉੱਥੇ ਨਾਲ ਨਾਲ ਤੁਸੀਂ ਜਿਹੜੀ ਕਮਿਊਨਿਟੀ ਦੀ ਸੇਵਾ ਉਹ ਵੀ ਜ਼ਰੂਰ ਕਰਨੀ ਆ। ਸੋ ਅਸੀਂ ਦੋਨੇ ਪਰਿਵਾਰਾਂ ਨੂੰ ਫਿਰ ਗੁਰਦੁਆਰਾ ਸਾਹਿਬ ਦ ਸਿੱਖ ਸੈਂਟਰ ਆਫ ਨਿਊਯਾਰਕ INC ਫਲਸ਼ਿੰਗ ਔਰ ਕੁਈਨ ਵਿਲੇਜ ਵੱਲੋਂ, ਪ੍ਰਬੰਧਕਾਂ ਵੱਲੋਂ ਵੀ, ਸੰਗਤਾਂ ਵੱਲੋਂ ਵੀ ਦੋਨੇ ਪਰਿਵਾਰਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਸੋ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਆ ਕਿ ਬੱਚੀ ਅਤੇ ਬੱਚੇ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦਿਨ ਦੁੱਗਣੀ ਅਤੇ ਰਾਤ ਚੌਗਣੀ ਤਰੱਕੀਆਂ ਬਖਸ਼ਣ, ਆਪਣੇ ਚਰਨੀ ਲਾਈ ਰੱਖਣ, ਭੁੱਲਾਂ ਚੁੱਕਾਂ ਲਈ ਖਿਮਾ ਜੀ। ਬੁਲਾਓ ਜੀ ਫਿਰ ਇੱਕ ਵਾਰੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੀਵਾਨੀ ਸੁਣਾਉਂਦੀ ਹੈ ਹੁਣ ਬੜਾ ਪ੍ਰਸ਼ਾਦੀ ਦੇਖ ਪਾ ਰਹੇ ਬੱਚਿਆਂ ਪਾਸ ਜਾ ਕੇ ਬੱਚੇ ਕੜਾ ਪ੍ਰਸ਼ਾਦੀ ਛੱਡ ਕੇ ਮੱਥਾ ਟੇਕ ਕੇ ਖੜੇ ਹੋਏ ਥੱਲੇ ਡਾਕਟਰ ਆਪਣਾ ਗਿਆ ਸੋਫਾ ਨੇ ਛੱਡ ਕੇ ਚਲੇ ਜਾਣਗੇ। ਉਸ ਤੋਂ ਬਾਅਦ ਸਾਨੂੰ ਬੱਚਿਆਂ ਨੂੰ ਫਾਲੋ ਕਰਨਾ ਹੈ, ਕਿਸੇ ਨੇ ਵੀ ਇੱਥੇ ਬੱਚਿਆਂ ਕੋਲ ਆ ਕੇ ਝੋਬੜ ਪਾ ਕੇ ਥੱਲੇ ਚੱਲਣੇ ਹੋਣਾ। ਸਭ ਤੋਂ ਪਹਿਲਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ, ਉਸ ਤੋਂ ਬਾਅਦ ਸਾਰਾ ਕੁਛ। ਸੋ ਆਸ ਹੈ ਬੇਨਤੀ ਪ੍ਰਵਾਨ ਕਰੋਗੇ ਬੱਚੇ ਦੇਖ ਛੱਡ ਕੇ ਮੱਥਾ ਟੇਕ ਕੇ ਚਲੇ ਜਾਣਗੇ। ਜਦੋਂ ਉਸ ਤੋਂ ਬਾਅਦ ਸਾਨੂੰ ਬੱਚਿਆਂ ਨੂੰ ਫਾਲੋ ਕਰਨਾ ਹੈ, ਬੱਚੇ ਜੋ ਥੱਲੇ ਜਾ ਕੇ ਬੈਠਣ ਸਾਰੇ ਇੱਥੇ ਆਪ ਜੀ ਜਾ ਕੇ ਫੋਟੋਆਂ ਖਿਚਾਓ, ਥੱਲੇ ਲੰਗਰ ਵੀ ਜਾ ਕੇ ਲੰਗਰ ਪਾਣੀ ਛੱਡੋ। ਸਾਰਾ ਦਾ ਧੰਨਵਾਦ। ਇੱਕ ਬੇਨਤੀ ਰਹਿ ਗਈ ਹੈ ਜੋ ਸਰਦਾਰ ਹਿੰਮਤ ਸਿੰਘ ਜੀ ਕਰ ਰਹੇ ਹਨ, ਜੋ ਮੇਰੀ ਬੇਨਤੀ ਹੈ ਬਹੁਤ ਜ਼ਰੂਰੀ ਹੈ। ਹਾਂਜੀ ਸਾਧ ਸਿੰਘ ਜੀ, ਬੇਨਤੀ ਜ਼ਰੂਰੀ ਆਪ ਜੀ ਦੇ ਚਰਨਾਂ ਦੇ ਵਿੱਚ ਹੈ ਕਿ 1-29 ਨੂੰ ਜੋ ਸੈਂਚੜੇ ਬਣਦਾ ਅਪ੍ਰੈਲ ਦਾ ਮਹੀਨਾ, ਸਿੱਖ ਡੇ ਪਰੇਡ ਜੋ ਸਿਟੀ ਦੇ ਵਿੱਚ ਹਰ ਸਾਲ ਕੱਢੀ ਜਾਂਦੀ ਹੈ, ਸੋ ਸਾਰੇ ਹੀ ਗੁਰਦੁਆਰਾ ਸਾਹਿਬਾਨਾਂ ਵੱਲੋਂ ਬੱਸਾਂ ਦਾ ਪ੍ਰਬੰਧ ਆ। ਜ਼ਰੂਰ ਆਪ ਜੀ ਪਰਿਵਾਰਾਂ ਸਮੇਤ ਸ਼ਾਮਿਲ ਹੋਇਓ, ਕੇਸਰੀ ਦਸਤਾਰਾਂ ਨੀਲੀਆਂ ਦਸਤਾਰਾਂ ਸਜਾ ਕੇ, ਸੋ ਆਪ ਜੀ ਜ਼ਰੂਰ ਉਹਦੇ ਵਿੱਚ ਵੀ ਸ਼ਾਮਿਲ ਹੋਇਓ। ਅਤੇ ਕੱਲ੍ਹ ਨੂੰ Washington DC ਵਿਖੇ ਨੈਸ਼ਨਲ ਸਿੱਖ ਡੇ ਪਰੇਡ ਉੱਥੇ ਵੀ ਕੱਢੀ ਜਾ ਰਹੀ ਆ, ਸੋ ਬਹੁਤ ਸਾਰੇ ਗੁਰਦੁਆਰਾ ਸਾਹਿਬਾਨਾਂ ਵੱਲੋਂ ਬੱਸਾਂ ਦਾ ਪ੍ਰਬੰਧ ਆ। ਉਹਦੇ ਵਿੱਚ ਵੀ ਜਿਹਨਾਂ ਜਿਹਨਾਂ ਪਰਿਵਾਰਾਂ ਨੇ ਜਾਣਾ ਹੋਵੇ ਜਾਂ ਆਪਣੀਆਂ ਪਰਸਨਲ ਆਉਣ ਗੱਡੀਆਂ ਦੇ ਵਿੱਚ ਆਉਣਾ ਹੋਵੇ, ਸੋ ਉਹਦੇ ਵਾਸਤੇ ਵੀ ਆਪ ਜੀ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਮੱਥਾ ਟੇਕੋ। ਖੜੇ ਹੋ ਕੇ ਪੱਲਾ ਜਿਸ ਤਰ੍ਹਾਂ ਪਹਿਲੇ ਤੁਹਾਡੇ ਕੋਲ ਸੀ ਬਾਂਹ ਦੇ ਪੱਲਾ, ਉਸ ਨੂੰ ਪਾ ਲਓ ਕੱਟ ਲਈਏ ਪੱਲਾ, ਇਸੇ ਤਰ੍ਹਾਂ ਘੁੰਮ ਜਾਓ। ਨਹੀਂ ਤੁਸੀਂ ਕਿਹੜਾ, ਤੁਸੀਂ ਡਾਕਟਰ ਤੋਂ ਤੁਸੀਂ ਕਿਹੜਾ, ਹਾਂ ਚਲੋ ਥੱਲੇ ਜਿਹੜਾ ਲੱਗਾ ਡਾਕਟਰ ਉੱਥੇ ਜਾ ਕੇ ਸੋਫੇ 'ਤੇ ਬੈਠੋ।
ਸੰਗਤਾਂ ਦੇ ਚੰਨ ਫਾਲੋ ਕਰੋ ਜੀ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। Oh, you went already? Oh, you did? Is it all set up? Yes, all set up. But you did it, can I just look here, this camera. Guys, everyone look at each other, talk to each other, one shot. Guys, look here.
ज़्यादा नहीं, थोड़ा जहाँ नहीं नहीं पाई नाम या ऑल राइट गाइस लुक हियर वन मोर All right, guys, look here. One more. Guys, look here. One more. ठीक है तुम्हारे ठीक है ठीक है जी मैं जाकर फिर चले मेन तो हो गया लाइफ चलन तो उन बॉय को जी छोड़ के जाते हैं हाँ तुम्हारी बात ओके ऐसे किसी बंदे का दर्द चला तो सही थे All right, guys, look here. थोड़ी चिंता guys come close step at the moment. ठीक है फिर पानी भेज दिया तुम कमेंट में
ਨਹੀਂ ਨਹੀਂ ਥੈਂਕ ਯੂ ਫੋਟੋ ਖਿੱਚਣੀ ਹੋ ਕਿਉਂਕਿ ਵਾਈਫ ਨੇ ਛੋਟਾ ਹੈ ਛੋਟੀ ਹੈ ਉਹਦਾ ਵੀ ਸਾਈਡ ਸਾਈਡ ਹਾਂ ਠੀਕ ਹੈ ਯਾਰ ਇੱਕ ਮਿੰਟ ਹਾਂਜੀ ਹਾਂ All right, guys, look here. One more. ਹਾਂਜੀ ਸਾਰੇ ਜਾਣੇ ਇੱਧਰ ਦੇਖਿਓ ਆਲ ਗਾਇਜ਼ ਐਵਰੀਵਨ ਲੁੱਕ ਹੇਅਰ Okay, one more. Thank you. ਇਸ ਕੈਮਰੇ ਵੱਲ guys come close to the couch ਹਾਂਜੀ ਸਾਰੇ ਜਣੇ ਇੱਧਰ ਦੇਖਿਓ ਬੀਬੀ ਇੱਧਰ ਦੇਖੋ ਸਾਰੇ ਜਣੇ ਇੱਧਰ ਦੇਖੋ ਇਸ ਕੈਮਰੇ ਵੱਲ
नहीं देख गड्डी चल जाएंगे ना मेरे को आ जाओ हाँ जी इधर देखना है इस कैमरे वाले हाँ जी इधर देखियो हाँ जी इधर देख के एक स्टेप हो रहे इधर ना होते हाँ जी ये तो देखो सारे यानी कैसे लगते हैं
All right, guys, look here. हाँ जी इधर देखियो guys look here everyone one step this way sorry padhi koi ਰੋਟੀ ਖਾਣੇ ਜਾਂਦੇ ਸਰ ਮੇਰਾ ਫੋਟੋ ਵੀ ਥੱਲੇ ਨਹੀਂ ਜਾ ਰਹੀ
All right, guys, everyone look here. फोटो करा लो जी, इधर देखिए ब्राइट रूम खड़े कर लेंगे दादी है ना बहने Down.
हाँ जी सारे जने इधर देखो Everyone, look at this camera. Good. Paji, tusi thoda hai bar nu aajo. Haan ji, good. Thank you, guys. ਲੰਘਦੇ ਪਏ ਸੀ ਨਾ ਮਾਤਾ ਨੂੰ ਮਾਤਾ ਕਰਕੇ ਕੀ ਕਰ ਲਓ ਉਰੇ ਨੂੰ ਹੋਰ ਕੌਣ
ਉਹ ਵੇਚਿਆ ਕਿ ਬਾਹਰ? ਹਾਂਜੀ ਟਰਾਈ ਟੂ ਕਮ ਕਲੋਜ਼ ਟੂ ਦਾ ਕਾਊਚ। ਹਾਂਜੀ All right guys, look here. All right guys, look here. Anji, idhar dekhiyo. Anji, sare jane idhar is camera wal dekhiyo. All right guys, look here. Everyone look here. One more. Thank you.
How you guys look here? हाँ पानी पी के आता हूँ एक मिनट आ जाओ All right, guys, look here. Smile. One more time, stay there. One more time. Smile, guys. Thank you. Thank you.
happy smile. Thank you. एक सेकंड ना बैठ जाओ जी, बैठ देखना जी, स्माइल खिला दो, Thank you.